ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇੱਕ ਰੀਸੈਂਟ ਡਿਵੈਲਪਮੈਂਟ, ਇੱਕ ਪੁਰਾਣੀ ਸਟੋਰੀ ਨੂੰ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਅਫਸੋਸ ਹੁੰਦਾ ਹੈ ਇਹ ਸੋਚਦੇ ਹੋਏ, ਇਹ ਕਹਿੰਦੇ ਹੋਏ ਕਿ ਸਾਡੇ ਜੋ ਪਿਛੋਕੜ ਦੇ ਕੁਛ ਪਿਛੜੇ ਹੋਏ ਓਲਡ ਸੋਚਣ ਦੇ ਤਰੀਕੇ ਹਨ, ਉਹ ਹਲੇ ਵੀ ਇਸ ਮਾਡਰਨ ਦਿਨ ਦੇ ਵਿੱਚ ਸਾਡੇ ਨਾਲ ਇੱਕ ਤੁਸੀਂ ਕਹਿ ਲਓ ਇੱਕ ਹੈਂਡਕਫ ਦੀ ਤਰ੍ਹਾਂ ਜੁੜੇ ਹੋਏ, ਇੱਕ ਹੱਥਕੜੀਆਂ ਦੀ ਤਰ੍ਹਾਂ ਸਾਨੂੰ ਬੰਨ੍ਹ ਕੇ ਰੱਖਦੇ ਹੈ। ਮੈਂ ਗੱਲ ਕਰ ਰਹੀ ਹਾਂ ਇੱਕ ਇਹੋ ਜਿਹੀ ਡਿਸਕ੍ਰਿਮੀਨੇਸ਼ਨ ਦੀ ਜੋ ਕਿ ਇੱਕ ਕਲਾਸਿਕਲੀ ਇੰਡੀਅਨ ਕਨਸੈਪਟ ਹੈਗਾ। ਇਹ ਸਿਰਫ ਇੰਡੀਆ ਦੀ ਇੱਕ ਸਮੱਸਿਆ ਨਹੀਂ ਹੈਗੀ। ਜਦੋਂ ਅਸੀਂ ਕਾਸਟ ਦੀ ਗੱਲ ਕਰਦੇ ਹਾਂ, ਦੁਨੀਆ ਦੇ ਕਿੰਨੇ ਕਲਚਰਸ ਹਿਸਟੋਰਿਕਲੀ ਰਹੇ ਹਨ ਜਿਨ੍ਹਾਂ ਦੇ ਵਿੱਚ ਕਾਸਟ ਨੂੰ ਲੈ ਕੇ ਕਮਿਊਨਿਟੀਜ਼ ਨੂੰ ਵੰਡਿਆ ਗਿਆ ਹੈ, ਉਹਨਾਂ ਨੂੰ ਜੱਜ ਕੀਤਾ ਗਿਆ, ਉਹਨਾਂ ਨੂੰ ਇੱਕ ਸੀੜੀ ਉੱਤੇ ਰੱਖਿਆ ਗਿਆ ਕਿ ਤੁਹਾਡੀ ਜਗ੍ਹਾ ਇੱਥੇ, ਤੁਹਾਡੀ ਜਗ੍ਹਾ ਇੱਥੇ, ਬਾਕੀਆਂ ਦੀ ਜਗ੍ਹਾ ਇੱਥੇ। ਬਟ ਰੀਸੈਂਟਲੀ ਜਦੋਂ ਕੈਲੀਫੋਰਨੀਆ ਦੇ ਵਿੱਚ ਇਹ ਅਲੈਜ ਕੀਤਾ ਗਿਆ ਕਿ ਇਹ ਕਾਸਟ ਬਲੀਫਸ ਜੋ ਕਿ ਇੰਡੀਆ ਦੇ ਵਿੱਚ ਕਿੰਨੇ ਸਦੀਆਂ ਪਹਿਲੇ ਇੰਪਲੀਮੈਂਟ ਕੀਤੇ ਗਏ ਸੀ, ਕਿਤੇ ਨਾ ਕਿਤੇ ਅੱਜ ਵੀ ਸ਼ਾਇਦ ਮੌਜੂਦ ਹਨ, ਈਵਨ ਦੋ ਅਫੀਸ਼ੀਅਲੀ ਉਹਨਾਂ ਨੂੰ ਬੈਨ ਕੀਤਾ ਹੋਇਆ ਹੈ ਸਰਕਾਰ ਵੱਲੋਂ, ਕਿ ਉਹ USA ਵਿੱਚ ਵੀ ਆ ਚੁੱਕੇ ਹਨ। ਐਂਡ USA ਦੇ ਵਿੱਚ ਵੀ ਭਾਵੇਂ ਉਹ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੋਣ, ਭਾਵੇਂ ਉਹ ਵੱਡੀ ਕਾਰਪੋਰੇਸ਼ਨਸ ਹੋਣ, ਇਨ ਸੰਸਥਾਵਾਂ ਦੇ ਵਿੱਚ ਵੀ ਇਹ ਇੱਕ ਬਹੁਤ ਪੁਰਾਣੇ ਖਿਆਲਾਤ ਲੋਕਾਂ ਨੂੰ ਡਿਸਕ੍ਰਿਮੀਨੇਸ਼ਨ ਦਾ ਸ਼ਿਕਾਰ ਬਣਾ ਰਹੇ ਹਨ, ਖਾਸ ਕਰਕੇ ਉਨ ਲੋਕਾਂ ਨੂੰ ਜੋ ਕਿ ਦਲਿਤ ਕਮਿਊਨਿਟੀ ਦੇ ਨਾਲ ਜੁੜੇ ਹੋਏ ਹੈ। ਕੈਲੀਫੋਰਨੀਆ ਦੇ ਵਿੱਚ ਕੁਝ ਲਾਅਸੂਟਸ ਐਗਜ਼ੈਕਟਲੀ ਇਹੀ ਚੀਜ਼ ਅਲੈਜ ਕਰਦੇ ਸੀ ਕਿ ਭਾਵੇਂ ਉਹ ਕੰਪਨੀਜ਼ ਗੂਗਲ ਹੋਣ ਜਾਂ ਸਿਸਕੋ ਜੋ ਕਿ ਇੱਕ ਬਹੁਤ ਵੱਡੀ IT ਕੰਪਨੀ ਹੈਗੀ ਕੈਲੀਫੋਰਨੀਆ ਦੇ ਵਿੱਚ ਹੈਡਕੁਆਟਰਡ, ਕਿ ਉਹਨਾਂ ਦੀ ਸਾਊਥ ਏਸ਼ੀਅਨ ਜਾਂ ਇੰਡੀਅਨ EMPLOYEES ਦੇ ਆਪਸ ਵਿੱਚ ਇਹੋ ਜਿਹੀ ਡਿਸਕ੍ਰਿਮੀਨੇਸ਼ਨ ਹੋ ਰਹੀ ਸੀ ਕਾਸਟ ਸਿਸਟਮ ਦੇ ਉੱਤੇ। ਇਸ ਲਾਅਸੂਟ ਨੂੰ ਲੈ ਕੇ ਇੱਕ ਮੂਵਮੈਂਟ ਸ਼ੁਰੂ ਹੋਈ, ਇੱਕ ਮੂਵਮੈਂਟ ਜੋ ਕਿ ਨਵੀਂ ਮੂਵਮੈਂਟ ਨਹੀਂ ਹੈਗੀ, ਬਟ ਇਹਨੂੰ ਇੱਕ ਨਵੀਂ ਤੁਸੀਂ ਕਹਿ ਲਓ ਇੱਕ ਨਵਾਂ ਕਾਰਨ ਮਿਲਿਆ ਅੱਗੇ ਵਧਣ ਦਾ। ਇਸ ਮੂਵਮੈਂਟ ਦੇ ਨਾਲ ਜੁੜੇ ਹੋਏ ਕਿੰਨੇ ਲਾਅ ਮੇਕਰਸ ਸਟੇਟ ਲੈਵਲ 'ਤੇ ਉਸ ਕਮਿਊਨਿਟੀ ਲਈ ਐਡਵੋਕੇਸੀ ਕਰਨ ਲੱਗੇ ਜਿਨ੍ਹਾਂ ਦੇ ਲਈ ਪਹਿਲੇ ਕੋਈ ਜ਼ਿਆਦਾ ਆਵਾਜ਼ਾਂ ਨਹੀਂ ਉੱਠ ਰਹੀਆਂ ਸੀ। ਇਨਫੈਕਟ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀ ਇਸ ਸਟੋਰੀ ਦੀ ਅਰਲੀਅਰ ਕਵਰੇਜ ਦੇ ਵਿੱਚ, ਕੈਲੀਫੋਰਨੀਆ ਸਟੇਟ ਸੈਨੇਟਰ ਆਇਸ਼ਾ ਵਹਾਬ ਨੇ ਇੱਕ ਇਹੋ ਜਿਹਾ ਬਿੱਲ ਇੰਟਰੋਡਿਊਸ ਕੀਤਾ, ਸਟੇਟ ਬਿੱਲ 403, ਜੋ ਕਿ ਇੱਕ ਕਾਸਟ ਡਿਸਕ੍ਰਿਮੀਨੇਸ਼ਨ, ਖਾਸ ਕਰਕੇ ਇਹ ਲਫ਼ਜ਼ ਕਾਸਟ ਦੇ ਖਿਲਾਫ ਸਪੈਸੀਫਿਕਲੀ ਕੈਲੀਫੋਰਨੀਆ ਦੇ ਵਿੱਚ ਕਾਨੂੰਨ ਪਾਸ ਕਰੇ। ਇਸ ਬਿੱਲ ਨੂੰ ਲੈ ਕੇ ਇੱਕ ਲੜਾਈ ਸ਼ੁਰੂ ਹੋ ਗਈ। ਐਂਡ ਦੋਨੋਂ ਪਾਸਿਆਂ ਦੀ ਜੋ ਸੋਚ, ਜੋ ਐਲਾਨ ਸੀਗੇ, ਉਹਨਾਂ ਦਾ ਮੈਂ ਕੁਇਕ ਰੀਕੈਪ ਤੁਹਾਨੂੰ ਦੇਵਾਂਗੀ। ਆਫ ਕੋਰਸ ਜੋ ਮਾਈਨੋਰਿਟੀ ਅੰਡਰ ਰੈਪਰੈਜ਼ੈਂਟੇਟਿਡ ਕਮਿਊਨਿਟੀਜ਼, ਦਲਿਤ ਕਮਿਊਨਿਟੀ, ਉਹਨਾਂ ਦੇ ਨਾਲ ਜੁੜੇ ਹੋਏ ਸਾਡੀ ਸਿੱਖ ਕਮਿਊਨਿਟੀ ਮੈਂਬਰ, ਸਾਡੀ ਸਿੱਖ ਸੰਸਥਾਵਾਂ, ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਬਿੱਲ ਦਾ ਪਾਸ ਹੋਣਾ ਜ਼ਰੂਰੀ ਹੈ ਬਿਕਾਜ਼ ਇਸ ਵੇਲੇ ਕਾਸਟ ਡਿਸਕ੍ਰਿਮੀਨੇਸ਼ਨ ਜਿਸ ਤਰ੍ਹਾਂ ਸਿਸਕੋ ਦੇ ਵਿੱਚ ਆਰਗਿਊ ਕੀਤੀ ਜਾ ਰਹੀ ਹੈ, ਸਿਸਕੋ ਕੰਪਨੀ ਦੇ ਵਿੱਚ ਪਾਈ ਗਈ, ਉਹਨੂੰ ਰੋਕਣ ਲਈ ਕੋਈ ਕਾਨੂੰਨੀ ਤੌਰ 'ਤੇ ਕੋਈ ਜ਼ਰੀਆ ਨਹੀਂ ਹੈਗਾ ਉਸ ਚੀਜ਼ ਨੂੰ ਸਟਾਪ ਕਰਨ ਦਾ। ਦੂਜੇ ਪਾਸੇ ਕਾਫੀ ਹਿੰਦੂ ਰਾਈਟਸ ਆਰਗੇਨਾਈਜੇਸ਼ਨਸ ਜਿਸ ਤਰ੍ਹਾਂ ਹਿੰਦੂ ਅਮਰੀਕਨ ਫਾਊਂਡੇਸ਼ਨ ਹੈਗੀ, ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਬਿੱਲ ਦੀ ਪਾਸੇਜ ਦੇ ਨਾਲ ਹਿੰਦੂ ਫੋਬੀਆ ਵਧੇਗਾ, ਕਿ ਇਸ ਬਿੱਲ ਦੀ ਪਾਸੇਜ ਦੇ ਨਾਲ ਇੰਡੀਅਨਸ ਦਾ ਬੁਰਾ ਨਾਂ ਹੋਏਗਾ, ਉਹਨਾਂ ਦੀ ਬਦਨਾਮੀ ਹੋਏਗੀ ਐਂਡ ਵਾਇਲੈਂਸ ਐਂਡ ਹੇਟਰੇਡ ਇਸ ਕਮਿਊਨਿਟੀ ਦੇ ਖਿਲਾਫ ਹੋਰ ਵੱਧਦੀ ਹੋਈ ਅਸੀਂ ਵੇਖਾਂਗੇ। ਸੋ ਇਹ ਦੋਨੋਂ ਕਮਿਊਨਿਟੀਜ਼ ਆਪਣੇ ਸਾਈਡਸ ਲੈ ਕੇ ਇਸ ਬਿੱਲ ਦੇ ਵਿੱਚ ਐਡਵੋਕੇਸੀ ਕਰਨ ਲੱਗੇ। ਐਂਡ ਇਸ ਪਿਛਲੇ ਵੀਕਐਂਡ ਇੱਕ ਹੋਰ ਰੀਸੈਂਟ ਡਿਵੈਲਪਮੈਂਟ ਹੋਈ ਇਸ ਬਿੱਲ ਦੀ ਲੜਾਈ ਦੇ ਵਿੱਚ। ਇਨਫੈਕਟ ਹੁਣ ਇੱਕ ਤੁਸੀਂ ਕਹਿ ਲਓ ਜੋ ਸਟੇਟ ਦਾ ਸਭ ਤੋਂ ਵੱਡਾ ਅਹੁਦਾ ਹੁੰਦਾ ਹੈ, ਸਟੇਟ ਦਾ ਇੱਕ ਚੀਫ ਐਗਜ਼ੈਕਟਿਵ ਤੁਸੀਂ ਕਹਿ ਲਓ, ਗਵਰਨਰ, ਉਹਦੀ ਆਵਾਜ਼ ਵੀ ਇਸ ਬਿੱਲ ਦੀ ਲੜਾਈ ਦੇ ਵਿੱਚ ਸ਼ਾਮਿਲ ਹੋਈ। This past weekend, Governor Gavin Newsom officially vetoed this bill.
SB 403 ਜੋ ਕਿ ਕਾਸਟ ਡਿਸਕ੍ਰਿਮੀਨੇਸ਼ਨ ਨੂੰ ਬੈਨ ਕਰਨ ਦੀ ਕੋਸ਼ਿਸ਼ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ ਸੀ। ਗਵਰਨਰ ਗੈਵਨ ਨਿਊਸਮ ਨੇ ਕਿਹਾ ਕਿ ਇਹਦੀ ਕੋਈ ਲੋੜ ਹੀ ਨਹੀਂ ਹੈਗੀ ਬਿਕੋਜ਼ ਆਲਰੇਡੀ ਕਾਸਟ ਲਵਜ਼ ਐਨਸੈਸਟਰੀ ਦੇ ਨਾਲ ਜੋੜਿਆ ਹੋਇਆ ਹੈ ਐਂਡ ਇਸ ਚੀਜ਼ ਦੇ ਖਿਲਾਫ ਆਲਰੇਡੀ ਕਾਨੂੰਨੀ ਤੁਸੀਂ ਕਹਿ ਲਓ ਬੈਕਿੰਗ ਹੈਗੀ ਕਿ ਇੱਕ ਹੋਰ ਬਿੱਲ ਦੀ ਲੋੜ ਨਹੀਂ ਹੈ। ਬਟ ਇਸ ਬਿੱਲ ਦੇ ਨਾਲ ਜੁੜੇ ਹੋਏ ਕਮਿਊਨਿਟੀ ਮੈਂਬਰਸ ਜੋ ਕਿ ਇਸ ਬਿੱਲ ਦੇ ਹੱਕ ਦੇ ਵਿੱਚ ਸੀਗੇ ਉਹ ਅਫਸੋਸ ਮਨਾ ਰਹੇ ਹਨ। ਉਹ ਇਹ ਕਹਿ ਰਹੇ ਹਨ ਕਿ ਇਸ ਵੀਟੋ ਦੇ ਨਾਲ ਉਹਨਾਂ ਦੀ ਜੋ ਡਿਸਕ੍ਰਿਮੀਨੇਸ਼ਨ ਨੂੰ ਰੋਕਣ ਦੀ ਲੜਾਈ ਸੀਗੀ ਉਹਦੇ ਵਿੱਚ ਇੱਕ ਠੇਸ ਪਹੁੰਚੀ ਹੈ, ਉਹਦੇ ਵਿੱਚ ਇੱਕ ਰੁਕਾਵਟ ਹੁਣ ਉਹ ਵੇਖ ਰਹੇ। ਇਨਫੈਕਟ ਕਮਿਊਨਿਟੀ ਮੈਂਬਰਸ ਜੋ ਕਿ ਪਹਿਲੇ ਵੀ ਸਾਡੇ ਨਾਲ ਇਸ ਪ੍ਰੋਗਰਾਮ ਦੇ ਲਈ ਜੁੜੇ ਸੀ, ਜਿਸ ਤਰ੍ਹਾਂ ਤੁਸੀਂ ਅਗਲੀ ਹੈਡਲਾਈਨ ਦੇ ਵਿੱਚ ਵੇਖ ਸਕਦੇ ਹੋ, ਉਹ ਗਵਰਨਰ ਗੈਵਨ ਨਿਊਸਮ ਦੇ ਇਸ ਡਿਸੀਜਨ ਉੱਤੇ ਕੁਐਸਚਨ ਉਠਾ ਰਹੇ ਹਨ ਕਿ ਕਿਉਂ ਇਸ ਵੇਲੇ ਹੀ ਕਿਉਂ ਇਹ ਡਿਸੀਜਨ ਲਿੱਤਾ ਜਾ ਰਿਹਾ ਹੈ। ਸਾਰਿਆਂ ਨੂੰ ਪਤਾ ਇਟਸ ਐਨ ਓਪਨ ਸੀਕ੍ਰੇਟ ਕਿ ਗਵਰਨਰ ਗੈਵਨ ਨਿਊਸਮ ਪ੍ਰੈਜ਼ੀਡੈਂਸ਼ੀਅਲ ਐਂਬੀਸ਼ਨਸ ਰੱਖਦੇ ਹਨ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਆਫ ਕੋਰਸ ਐਜ਼ ਐਨ ਇਨਕੰਬੈਂਟ ਡੈਮੋਕ੍ਰੈਟਿਕ ਪਾਰਟੀ ਦੇ ਕੈਂਡੀਡੇਟ ਹਨ ਅਗਲੇ ਸਾਲ ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਲਈ। ਉਹਨਾਂ ਦੇ ਆਪਣੀ ਪਾਰਟੀ ਦਾ ਗੈਵਨ ਨਿਊਸਮ ਨੇ ਕਾਫੀ ਵਾਰੀ ਜ਼ਿਕਰ ਕੀਤਾ ਹੋਇਆ ਹੈ ਕਿ ਉਹ ਵੀ ਪ੍ਰੈਜ਼ੀਡੈਂਟ ਲਈ ਲੜਨਾ ਚਾਹੇਗਾ ਅਗਰ ਇਸ ਅਗਲੇ ਸਾਲ ਨਹੀਂ ਦੈਨ ਅਗਲੇ ਸਾਈਕਲ ਦੇ ਵਿੱਚ। ਕੀ ਇਸ ਪ੍ਰੈਜ਼ੀਡੈਂਸ਼ੀਅਲ ਐਂਬੀਸ਼ਨ ਦੇ ਨਾਲ ਜੁੜੀ ਹੋਈ ਇਹ ਡਿਸੀਜਨ ਅਸੀਂ ਵੇਖ ਸਕਦੇ ਹਾਂ। ਸਰਟਨਲੀ ਕਮਿਊਨਿਟੀ ਦੇ ਮੈਂਬਰਸ ਜਿਸ ਤਰ੍ਹਾਂ ਸਾਨੂੰ ਹੋਰ ਹੈਡਲਾਈਨਸ ਵੀ ਦੱਸਦੀਆਂ ਕੁਛ ਬੈਕਗਰਾਊਂਡ ਬਿਹਾਈਂਡ ਦ ਸੀਨਸ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਨ ਕਿ ਕਿਸ ਤਰ੍ਹਾਂ ਇਹ ਡਿਸੀਜਨ ਗੈਵਨ ਨਿਊਸਮ ਵੱਲੋਂ ਲਿੱਤਾ ਗਿਆ ਐਂਡ ਇਸ ਚੀਜ਼ ਨੂੰ ਲੈ ਕੇ ਅੱਜ ਸਾਡੇ ਨਾਲ ਕੁਛ ਗੈਸਟ ਜੁੜੇ ਹੋਏ ਹਨ। ਬਟ ਇਸ ਬਿੱਲ ਨੂੰ ਲੈ ਕੇ ਜੋ ਇੰਡੀਅਨ ਕਮਿਊਨਿਟੀ ਦੇ ਵਿੱਚ ਇੱਕ ਤੁਸੀਂ ਕਹਿ ਲਓ ਡਿਵੀਜ਼ਨ ਵੇਖਣ ਨੂੰ ਮਿਲ ਰਿਹਾ। ਆਫ ਕੋਰਸ ਸਾਨੂੰ ਸਾਰਿਆਂ ਨੂੰ ਪਤਾ ਹੈ ਇੰਡੀਆ ਇੱਕ ਬਹੁਤ ਵੱਡਾ ਮੁਲਕ ਹੈ, ਉਹਦੇ ਵਿੱਚ ਕਿੰਨੀ ਸਬ ਕਮਿਊਨਿਟੀਜ਼ ਹਨ, ਸਬ ਕਲਚਰਸ ਹਨ, ਕਿੰਨੀ ਭਾਸ਼ਾਵਾਂ ਹਨ। ਸੋ ਆਫ ਕੋਰਸ ਇੱਕ ਚੀਜ਼ ਉੱਤੇ ਅਗਰੀ ਹੋਣਾ ਕਾਫੀ ਔਖਾ ਹੋ ਜਾਂਦਾ ਇਸ ਕਮਿਊਨਿਟੀ ਲਈ। ਬਟ ਇਸ ਲੜਾਈ ਦੇ ਵਿੱਚ ਵੀ ਇਹ ਡਿਵੀਜ਼ਨਸ ਇੱਕ ਵਾਰੀ ਫਿਰ ਅੱਗੇ ਆ ਰਹੇ ਹਨ, ਨਾ ਕਿ ਸਿਰਫ ਕਾਸਟ ਨੂੰ ਲੈ ਕੇ ਬਟ ਡਿਫਰੈਂਟ ਮਾਈਨੋਰਿਟੀ ਗਰੁੱਪਸ ਦੀ ਜੋ ਬੈਕਗਰਾਊਂਡਸ ਹਨ, ਭਾਵੇਂ ਉਹ ਸਿੱਖ ਹੋਣ, ਭਾਵੇਂ ਉਹ ਸਾਊਥ ਇੰਡੀਅਨ ਹੋਣ, ਤਮਿਲ ਹੋਣ, ਤੇਲਗੂ ਹੋਣ, ਇਨ ਸਾਰੀ ਕਮਿਊਨਿਟੀਜ਼ ਦਾ ਕਾਸਟ ਦੇ ਨਾਲ ਕੀ ਰਿਸ਼ਤਾ ਹੈਗਾ ਉਹਨੂੰ ਲੈ ਕੇ ਡਿਸਕਸ਼ਨਸ ਇੱਕ ਮੇਨ ਸਟ੍ਰੀਮ ਇੱਕ ਵਾਈਡ ਲੈਵਲ 'ਤੇ ਹੋ ਰਹੀਆਂ ਹਨ। ਇਨਫੈਕਟ ਜੋ ਸਾਰੀ ਹੈਡਲਾਈਨਸ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕੀਤੀਆਂ ਸਾਰੀ ਮੇਨ ਸਟ੍ਰੀਮ ਮੀਡੀਆ ਤੋਂ ਮੈਂ ਕੱਢੀਆਂ ਹੋਈਆਂ ਜੋ ਕਿ ਸਾਨੂੰ ਦੱਸਦੀਆਂ ਕਿ ਕਿਸ ਤਰ੍ਹਾਂ ਇਸ ਸਟੋਰੀ ਨੂੰ, ਇਸ ਬਿੱਲ ਨੂੰ, ਇਸ ਮੁੱਦੇ ਨੂੰ ਵੈਸਟਰਨ ਮੀਡੀਆ, ਮੇਨ ਸਟ੍ਰੀਮ ਮੀਡੀਆ ਕਵਰ ਕਰ ਰਹੀ ਹੈ ਐਂਡ ਇੱਕ ਵਾਰੀ ਫਿਰ ਇਸ ਡਿਬੇਟ ਨੂੰ ਕਿ ਕੀ ਇੰਡੀਆ ਦੇ ਵਿੱਚ ਕਾਸਟ ਦੀ ਬਿਮਾਰੀ ਹਲੇ ਵੀ ਮੌਜੂਦ ਹੈ, ਇਸ ਡਿਬੇਟ ਨੂੰ ਅਮਰੀਕਾ ਦੇ ਵਿੱਚ ਲੈ ਕੇ ਆ ਰਹੀ ਹੈ। ਸੋ ਅੱਜ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਡੇ ਨਾਲ ਇੱਕ ਪੈਨਲ ਜੁੜਿਆ ਹੋਇਆ ਜੋ ਕਿ ਪਹਿਲੇ ਵੀ ਇਸ ਸਟੋਰੀ ਉੱਤੇ ਸਾਡੇ ਨਾਲ ਜੁੜ ਕੇ ਸਾਨੂੰ ਕਾਫੀ ਸਾਰੀ ਅਪਡੇਟਸ ਉਹਨਾਂ ਨੇ ਪ੍ਰੋਵਾਈਡ ਕੀਤੀਆਂ। ਅੱਜ ਵੀ ਉਹ ਜੁੜਨਗੇ ਐਂਡ ਸਾਨੂੰ ਦੱਸਣਗੇ ਨਾ ਕਿ ਸਿਰਫ ਕੀ ਕਾਰਨ ਸ਼ਾਇਦ ਹੋ ਸਕਦਾ ਹੈ ਗਵਰਨਰ ਗੈਵਨ ਨਿਊਸਮ ਦਾ ਇਸ ਬਿੱਲ ਨੂੰ ਵੀਟੋ ਕਰਨ ਦਾ, ਬਟ ਮੋਰ ਇੰਪੋਰਟੈਂਟਲੀ ਅਗਲਾ ਕਦਮ ਕੀ ਹੋਏਗਾ। ਅੱਜ ਦੀ ਡੇਟ ਦੇ ਵਿੱਚ ਸਿਟੀ ਲੈਵਲ 'ਤੇ ਭਾਵੇਂ ਉਹ ਸਿਐਟਲ ਦਾ ਸ਼ਹਿਰ ਹੋਏ, ਭਾਵੇਂ ਉਹ ਫ੍ਰੈਜ਼ਨੋ ਦਾ ਸ਼ਹਿਰ ਹੋਏ, ਉਹਨਾਂ ਨੇ ਸਿਟੀ ਲੈਵਲ 'ਤੇ ਕਾਸਟ ਦੇ ਖਿਲਾਫ ਲੈਜਿਸਲੇਸ਼ਨ ਪਾਸ ਕੀਤੀ ਹੋਈ ਹੈ ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਨੂੰ ਬੈਨ ਕਰਨ ਲਈ। ਸਟੇਟ ਲੈਵਲ ਦੀ ਐਫਰਟ ਇਸ ਵੇਲੇ ਇੱਕ ਰੁਕਾਵਟ ਜ਼ਰੂਰ ਮਹਿਸੂਸ ਕਰ ਰਹੀ ਹੈ ਕੈਲੀਫੋਰਨੀਆ ਦੇ ਵਿੱਚ, ਬਟ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਦੇ ਵਿੱਚ ਬਦਲਾਵ ਵੀ ਆ ਸਕਦਾ ਹੈ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕੈਲੀਫੋਰਨੀਆ ਦੇ ਵਿੱਚ ਇੱਕ ਹੋਰ ਮੂਵਮੈਂਟ SB 403 ਸਟੇਟ ਬਿੱਲ 403 ਨੂੰ ਲੈ ਕੇ ਜੋ ਕਿ ਐਂਟੀ-ਕਾਸਟ ਬਿੱਲ, ਐਂਟੀ-ਕਾਸਟ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਸਟੇਟ ਸੈਨੇਟਰ ਆਇਸ਼ਾ ਵਹਾਬ ਤੋਂ ਇੰਟਰੋਡਿਊਸ ਕੀਤਾ ਗਿਆ ਸੀ। ਉਹਦੇ ਵਿੱਚ ਡਿਵੈਲਪਮੈਂਟਸ ਜਿੱਥੇ ਕੈਲੀਫੋਰਨੀਆ ਗਵਰਨਰ ਗੈਵਨ ਨਿਊਸਮ ਦੀ ਰੀਸੈਂਟ ਵੀਟੋ ਨੇ ਇਸ ਬਿੱਲ ਨੂੰ ਸਟ੍ਰਾਈਕ ਡਾਊਨ ਕਰਤਾ ਹੈ, ਉਹਨੂੰ ਲੈ ਕੇ ਅੱਜ ਸ਼ਾਮ ਦੇ ਸਾਡੇ ਪਹਿਲੇ ਗੈਸਟ ਸਾਡੇ ਨਾਲ ਜੁੜੇ ਹੋਏ ਹਨ। ਜੁਆਇਨਿੰਗ ਅਸ ਫਰਮ ਕੈਲੀਫੋਰਨੀਆ ਨੈਨਦੀਪ ਸਿੰਘ ਆਫ ਜਕਾਰਾ ਮੂਵਮੈਂਟ। ਨੈਨਦੀਪ, ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਨਦੀਪ, ਆਲਵੇਜ਼ ਅ ਪਲੇਜ਼ਰ, ਖਾਸ ਕਰਕੇ ਜਕਾਰਾ ਮੂਵਮੈਂਟ ਦੇ ਸਾਰੇ ਟੀਮ ਮੈਂਬਰਸ ਦੇ ਨਾਲ ਜਦੋਂ ਸਾਨੂੰ ਜੁੜਨ ਦਾ ਮੌਕਾ ਮਿਲਦਾ ਹੈ। ਵੀ ਰੀਅਲੀ ਅਪਰੀਸ਼ੀਏਟ ਯੂਰ ਟਾਈਮ ਐਂਡ ਜੋ ਸੇਵਾ ਤੁਸੀਂ ਕਮਿਊਨਿਟੀ ਲਈ ਕਰ ਰਹੇ ਹੋ। ਐਤਕੀ ਜਕਾਰਾ ਮੂਵਮੈਂਟ ਦੀ ਇਨਵੋਲਵਮੈਂਟ ਇਸ ਸੰਘਰਸ਼ ਦੇ ਵਿੱਚ ਇੱਕ ਵਾਈਡਰ ਨੈਟ
ਦੇ ਵਿੱਚ applied ਹੋਈ ਹੈ. In fact, Jakarta has been involved in the effort to help the Dalit community see a fairer world. But ਇਸ movement ਦੇ ਵਿੱਚ, ਇਸ fight ਦੇ ਵਿੱਚ ਇੱਕ setback ਕੈਲੀਫੋਰਨੀਆ ਗਵਰਨਰ ਗੈਵਨ ਨਿਊਸਮ ਦੀ ਵੀਟੋ ਨੂੰ ਲੈ ਕੇ ਤੁਸੀਂ ਸਾਨੂੰ ਕੀ ਜਾਣਕਾਰੀ ਦੇ ਸਕਦੇ ਹੋ? I think thank you Aashmeeta ji. So I think ਸਾਡੇ ਕੋਲ ਬਹੁਤ ਹੀ ਇਸ ਤਰ੍ਹਾਂ ਦੀ kind of background ਜਾਣਕਾਰੀ ਬਹੁਤ ਹੀ ਹੈ ਨਹੀਂ. ਜਿਨ੍ਹਾਂ ਨੇ ਜਿਹੜੀ ਵਿਰੋਧੀ ਲੋਕ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟਸ ਦਿੱਤੀ ਆ ਅਸੀਂ ਉਹ ਵੀ ਸੁਣ ਲੈਂਦੇ ਤੇ ਮੇਬੀ ਕਈ ਜਿਹੜੀ ਸਾਡੀ ਸੋਰਸਸ ਆ. I think at the end of the day it came to state interference, it came to power, and it came to Governor Newsom's one of the presidential ambitions. Like sanu at the local level they sanu pata hai that they want to run for president. So I think ਇਹ ਤਿੰਨ ਚੀਜ਼ਾਂ ਦੇ ਵਿੱਚ ਤੇ ਸਿਰਫ ਸਾਨੂੰ ਨਹੀਂ, ਸਿਰਫ SB 403 ਨਹੀਂ, ਕਈ ਜਿਹੜੀ ਬਿੱਲ ਸੀਗੇ that ਜਿਹੜਾ ਮੈਨੂੰ ਲੱਗਦਾ his calculus was to see ਜੇ ਸ਼ਾਇਦ ਬਾਅਦ ਵਿੱਚ ਉਹਨਾਂ ਦੇ ਲਈ ਕੋਈ ਨੁਕਸਾਨ ਵੀ ਹੋ ਸਕਦਾ in terms of funding for his presidential campaign. He vetoed those two. So ਕੱਲੇ ਮਤਲਬ SB 403 ਨਹੀਂ ਸੀ. There were a lot of other good bills ਜਿਹੜੇ ਉਹਨੇ ਇਸ ਵਾਰ ਉਹਨੇ veto ਕੀਤੇ ਸੀ. I mean, I'm glad you went straight to it. The political ambitions of Governor Newsom, ਜਿੱਥੇ ਤੱਕ ਉਹਨਾਂ ਦਾ long term goal ਹੈਗਾ ਉਹਦੇ ਵਿੱਚ ਸ਼ਾਇਦ ਇਹ ਇੱਕ detractor bill ਉਹਨਾਂ ਨੇ ਨੂੰ ਵੇਖਿਆ. You know, it takes a lot to win a general election. And ਜਦੋਂ ਤੁਸੀਂ ਵੇਖੋ ਕਿ USA ਦਾ ਮੇਕਅਪ ਉਹਦੇ ਵਿੱਚ South Asians, Indians ਖਾਸ ਕਰਕੇ ਕਿੰਨੀ ਕੁ ਗਿਣਤੀ ਰੱਖਦੇ ਆ, you can kind of start to connect the dots of why Governor Newsom would do this. ਇਸ announcement ਦਾ, ਇਸ veto ਦਾ ਦਲਿਤ ਕਮਿਊਨਿਟੀ ਤੇ ਖਾਸ ਕਰਕੇ ਸਾਡੇ ਆਪਣੀ ਪੰਜਾਬੀ ਜੋ ਕਮਿਊਨਿਟੀ ਹੈ ਜੋ ਇਸ ਚੀਜ਼ ਦੇ ਨਾਲ ਅਫੈਕਟਡ ਹੈ. ਅਸੀਂ ਪਿਛਲੀ ਵਾਰੀ ਵੀ ਤੁਹਾਡੇ ਸਾਰਿਆਂ ਨਾਲ ਗੱਲ ਕੀਤੀ ਸੀ, ਇੰਨੇ ਉਤਸ਼ਾਹ, ਇੰਨੇ ਖੁਸ਼ੀ ਦੇ ਨਾਲ ਉਸ ਵੇਲੇ ਤੁਸੀਂ ਸਾਰੇ ਜੁੜੇ ਸੀ. ਇਸ ਕਮਿਊਨਿਟੀ ਦੇ ਵਿੱਚ ਕਿਸ ਤਰ੍ਹਾਂ ਇਸ ਨਿਊਜ਼ ਨੂੰ ਰਿਸੀਵ ਕੀਤਾ ਜਾ ਰਿਹਾ? I think ਦੇਖੋ ਅਸ਼ਮੀਤਾ ਜੀ, I think you know ਅਪਰਸੰਤਾ ਤਾਂ ਹੋਣਾ ਹੀ ਹੋਣਾ ਥੋੜੀ ਬਹੁਤ, but I think ਉਹ ਤੋਂ ਸ਼ੁਰੂ ਦੇ ਵਿੱਚ I think first feeling ਸ਼ਾਇਦ ਹੋਈ ਸੀ. Then I think ਜਿਹੜਾ ਤੁਸੀਂ ਕਹਿ ਸਕਦੇ kind of ਸਚਿਆਰ ਰੋਸ, that kind of righteous anger, I think ਉਹ ਵੀ ਮਤਲਬ like ਹੈਗਾ ਜਾਂ ਸਾਡੇ ਆਪਣੇ ਮਤਲਬ ਭਾਈਚਾਰਾ ਦੇ ਵਿੱਚ, ਆਪਣੀ ਮਤਲਬ ਸਾਂਝ ਦੇ ਵਿੱਚ. And so I think we are coming up with new strategies. ਤੇ you know ਜਿਹੜਾ ਸਿੱਖ ਸਪਿਰਿਟ ਆਫ ਚੜ੍ਹਦੀ ਕਲਾ ਉਹ ਤਾਂ ਹਮੇਸ਼ਾ ਅਸੀਂ ਹੋਣਾ ਹੀ ਹੋਣਾ, ਕਿਉਂਕਿ ਜਿਹੜੀ ਸੰਘਰਸ਼ ਹੈ, ਜਿਹੜੀ ਸਟਰਗਲ ਹੈ, ਉਹ ਸਾਡੇ ਲਈ ਕੋਈ ਨਵੀਂ ਚੀਜ਼ ਤਾਂ ਹੈ ਨਹੀਂ. So you know we take inspirations from the past, ਜਿਹੜੇ ਸਾਡੇ ancestors, ਜਿਹੜੇ ਸਾਡੇ ਬੋਤਾ ਸਿੰਘ, ਗਰਜਾ ਸਿੰਘ ਵਰਗੇ ਮਤਲਬ ਜਿਹੜੇ ਇਤਿਹਾਸਿਕ ਮਤਲਬ ਮੈਂਬਰਸ ਹੈਗੇ ਨੇ. And sometimes even in the ਮਤਲਬ struggle against a much bigger army, a much more well-funded army, ਸਾਨੂੰ ਇਸ ਤਰ੍ਹਾਂ ਅਸੀਂ ਫਿਰ ਵੀ ਅਸੀਂ ਬੇਪਰਵਾਹ ਅਸੀਂ ਹੁੰਦੇ ਨੇ, and we do our duty. ਜੀ. And in that vein, so what comes next? ਇਸ ਲੜਾਈ ਦੇ ਵਿੱਚ ਜ਼ਰੂਰ ਇੱਕ state level ਤੇ ਕੈਲੀਫੋਰਨੀਆ ਦੇ ਵਿੱਚ ਇਹ decision ਆਇਆ ਹੈ, but you know even in California, cities like Fresno, ਉਹਨਾਂ ਦੇ ਵਿੱਚ already ਇਹ ਚੀਜ਼ ਪਾਸ ਹੋ ਚੁੱਕੀ ਹੈ. I think Fresno was the first city to do so. So what do you anticipate next? ਇੱਕ ਤਾਂ legal ਤੌਰ ਤੇ ਤੁਹਾਡੀ ਲੜਾਈ ਤੁਹਾਨੂੰ ਕਿੱਥੇ ਲੈ ਕੇ ਜਾਏਗੀ as the team is discussing next steps, and is there a model ਜੋ United States ਦੇ ਵਿੱਚ, ਹੋਰ ਸ਼ਹਿਰਾਂ ਦੇ ਵਿੱਚ, ਹੋਰ states ਦੇ ਵਿੱਚ ਸ਼ਾਇਦ ਅਪਣਾਇਆ ਜਾ ਸਕਦਾ ਹੈ? I think so much of, I think ਸਾਡੇ ਲਈ ਸਭ ਕੁਝ is on the table. So ਜਿਹੜੀ Fresno, ਉਹ California ਦੇ ਵਿੱਚ ਪਹਿਲੀ ਸ਼ਹਿਰ ਸੀ ਜਿਹਨਾਂ ਨੇ ਪਾਸ ਕੀਤੇ ਸੀ, but actually Seattle was the very first one in the US. Yes. But I think ਉਹਦੇ ਵਿੱਚ ਵੀ we're building new relationships. So ਜਿਵੇਂ Mexican community ਦੇ ਨਾਲ, ਜਿਵੇਂ Oaxaqueño community ਦੇ ਨਾਲ ਸਾਡੀ ਮਤਲਬ ਸਾਂਝ ਬਣ ਰਹੀ. So I'm very excited. ਮਤਲਬ ਗੁਰੂ ਕਿਰਪਾ ਉਮੀਦ ਕਰੇ that we're going to continue ਜਿਹੜੀ ਤੁਸੀਂ ਕਹਿ ਸਕਦੇ like kind of momentum ਅਸੀਂ, I mean ਸੰਘਰਸ਼ ਤਾਂ ਜਾਰੀ ਤਾਂ ਹੋਣਾ ਹੀ ਹੈ. So we're excited about it.
Gee, awesome. Any next steps that we can anticipate in the near future? Obviously, I know State Senator Isha Wahab, ਉਹਨਾਂ ਦੇ ਵੱਲੋਂ ਕੁਝ movement ਦਾ ਜ਼ਿਕਰ ਹੋਇਆ ਹੈ. Is there anything we can anticipate in the near future regarding this? ਸਾਡੇ ਕੋਲ ਥੋੜੇ ਆਈਡੀਆਜ਼ ਤਾਂ ਹੈਗੇ ਨੇ, and so Aashmeeta kaur, you will be the first to that we share this with. We're coming up with a new strategy ਕਿਉਂਕਿ ਇਹ ਸਾਨੂੰ ਖਬਰ ਸਾਨੂੰ ਸ਼ਨੀਵਾਰ ਸਾਨੂੰ ਮਿਲਿਆ ਸੀ, and so we're still kind of formulating, but we know who the first person will share it with. California ਦੇ ਗਵਰਨਰ ਗੈਵਨ ਨਿਊਸਮ ਨੇ ਰੀਸੈਂਟਲੀ ਇੱਕ ਐਂਟੀ-ਕਾਸਟ ਬਿੱਲ ਨੂੰ ਵੀਟੋ ਕੀਤਾ. ਸਟੇਟ ਬਿੱਲ 403 SB 403 ਜਿਹਨੂੰ ਜ਼ਿਕਰ ਕੀਤਾ ਜਾਂਦਾ ਹੈ, ਉਹਦੀ ਲੜਾਈ ਕਿੰਨੇ ਚਿਰ ਤੋਂ ਚੱਲ ਰਹੀ ਹੈ? ਐਂਡ ਪਹਿਲੇ ਵੀ ਅਸੀਂ ਤੁਹਾਡੇ ਨਾਲ ਇੱਕ ਪੈਨਲ ਜੋੜ ਚੁੱਕੇ ਹਾਂ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ, ਇਸ ਬਿੱਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਪਲੇ ਕੀਤਾ. ਸੋ ਅੱਜ ਸਾਡੇ ਨਾਲ ਉਸ ਪੈਨਲ ਦੇ ਕੁਝ ਮੈਂਬਰਸ ਵੀ ਇੱਕ ਵਾਰੀ ਫਿਰ ਜੁੜੇ ਹੋਏ ਹਨ, ਤੇ ਹੁਣ ਮੈਂ ਸਵਾਗਤ ਕਰਨਾ ਚਾਹਾਂਗੀ ਵਿਨੋਦ ਕੁਮਾਰ ਚੁੰਬਰ ਜੀ ਨੂੰ. ਸਭ ਤੋਂ ਪਹਿਲੇ ਵਿਨੋਦ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ. ਸਤਿ ਸ੍ਰੀ ਅਕਾਲ. ਚੇਅਰਮੈਨ ਸ੍ਰੀ ਗੁਰੂ ਰਵਿਦਾਸ ਸਭਾ ਬੇ ਏਰੀਆ. ਵਿਨੋਦ ਜੀ, ਤੁਸੀਂ ਪਹਿਲੇ ਵੀ ਇਸ ਮੁੱਦੇ ਉੱਤੇ ਸਾਡੇ ਨਾਲ ਜੁੜੇ ਹੋਏ ਹੋ. ਯੂ ਸਪੋਕ ਸੋ ਪੈਸ਼ਨੇਟਲੀ ਲਾਸਟ ਟਾਈਮ, ਐਂਡ ਸਿਰਫ ਤੁਹਾਡੀ ਬੋਲੀ ਪੈਸ਼ਨੇਟ ਨਹੀਂ ਹੈਗੀ, ਇਸ ਮੁੱਦੇ ਦੇ ਵਿੱਚ ਇਸ ਬਿੱਲ ਨੂੰ ਲੈ ਕੇ ਤੁਹਾਡਾ ਕੰਮ ਬੋਲਦਾ ਹੈ. ਵਿਨੋਦ ਜੀ, ਸਭ ਤੋਂ ਪਹਿਲੇ ਹੁਣ ਜਦੋਂ ਇਹ ਬਿੱਲ ਨੂੰ ਵੀਟੋ ਕੀਤਾ ਗਿਆ ਗੈਵਨ ਨਿਊਸਮ ਵੱਲੋਂ, what is the overall scenario ਜੋ ਕਿ ਇਸ ਵੇਲੇ SB 403 ਨੂੰ ਲੈ ਕੇ play out ਹੋ ਰਿਹਾ ਹੈ? ਜੋ ਇਸ ਬਿੱਲ ਨੂੰ ਜੋ ਸਾਡੀ ਕਮਿਊਨਿਟੀ ਨੇ ਜਿਸ ਤਰੀਕੇ ਨਾਲ ਅਨਐਕਸਪੈਕਟਡ ਵੇ ਨਾਲ ਇਹ ਸੁਣਿਆ ਹੈ, ਬਿੱਲ ਜਿਹੜਾ ਉਹ ਜੋ ਵੀਟੋ ਕੀਤਾ ਗਿਆ ਹੈ, ਸਾਡੀ ਕਮਿਊਨਿਟੀ ਕਦੀ ਵੀ ਇਹ ਸੋਚ ਨਹੀਂ ਸਕਦੀ ਸੀ ਕਿ, ਔਰ ਹੋਰ ਵੀ ਜੋ ਸਾਰੀ ਪੂਰੀ ਅਮਰੀਕਾ, ਪੂਰੀ ਕੈਲੀਫੋਰਨੀਆ ਸੋਚ ਨਹੀਂ ਸਕਦੀ ਸੀ ਕਿ ਕੈਲੀਫੋਰਨੀਆ ਵਰਗੀ ਸਟੇਟ ਦੇ ਵਿੱਚ ਇੱਕ ਸਿਵਲ ਰਾਈਟ ਇਸ ਤਰ੍ਹਾਂ ਦੇ ਐਂਟੀ ਕਾਸਟ ਡਿਸਕ੍ਰਿਮੀਨੇਸ਼ਨ ਬਿੱਲ ਨੂੰ ਇਸ ਤਰੀਕੇ ਨਾਲ ਇੱਕ ਵੱਡੀ ਮੈਜੋਰਟੀ ਨਾਲ ਸੈਨੇਟਰਸ ਤੋਂ, ਅਸੈਂਬਲੀ ਤੋਂ ਪਾਸ ਹੋਣ ਤੋਂ ਬਾਅਦ, 90% ਓਵਰ ਤੋਂ ਪਾਸ ਹੋਣ ਤੋਂ ਬਾਅਦ, ਇੱਕ ਇਕੱਲਾ ਬੰਦਾ 120 ਗਵਰਨਮੈਂਟ ਮੈਂਬਰਸ ਨੂੰ ਸਾਈਡ ਤੇ ਕਰਕੇ ਇਕੱਲਾ ਬੰਦਾ ਇੱਕ ਇਸ ਲਾਲਚ ਦੇ ਨਾਲ, ਇੱਕ ਇਸ ਸਿਰਫ ਮੋਟੀਵੇਸ਼ਨ ਨਾਲ ਕਿ ਮੈਂ ਗਾਂ ਸਾਨੂੰ ਕੈਂਪੇਨ ਵਾਸਤੇ ਹੈਲਪ ਹੋਣੀ ਹੈ ਬੜੀ ਬੜੀ ਕੰਪਨੀਆਂ ਦੀ, ਬੜੇ ਬੜੇ ਬੰਦਿਆਂ ਦੀ, ਉਹਨੂੰ ਉਹ ਵੀਟੋ ਕਰ ਦਿੰਦਾ ਹੈ. ਇਹ ਤਾਂ ਇੱਕ ਡੈਮੋਕ੍ਰੇਸੀ ਨੂੰ ਬਹੁਤ ਵੱਡਾ ਖਤਰਾ ਹੈ, ਜਿਹੜਾ ਕਿ ਆਉਣ ਵਾਲੇ ਟਾਈਮ ਵਿੱਚ ਇਹ ਹੋ ਗਿਆ ਕਿ ਮਾਈਨੋਰਿਟੀ ਜਿਹੜੀਆਂ ਹੈਗੀਆਂ ਉਹ ਕੁਛ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਲੇਕਿਨ ਕੁਛ ਜੋ ਇੱਕ ਸਿਸਟਮ ਚੱਲਿਆ ਆ ਰਿਹਾ ਹੈ, ਕੁਛ ਤਾਕਤਾਂ ਹਨ ਜਿਹੜੀਆਂ ਅੱਜ ਵੀ ਇੱਦਾਂ ਦੀਆਂ ਪਾਵਰਾਂ ਨੂੰ ਬਾਏ ਕਰਕੇ, ਇੱਦਾਂ ਦੇ ਪਾਵਰਾਂ ਨੂੰ ਲਾਲਚ ਦੇ ਕੇ ਇੱਦਾਂ ਦੀਆਂ ਡਿਸੀਜਨ ਦਿਲਵਾ ਸਕਦੀਆਂ ਹੈ ਕਿ ਜਿਹੜੀਆਂ ਇੱਕ ਇਨਸਾਨੀਅਤ ਵਾਸਤੇ, ਇੱਕ ਹਿਊਮਨ ਰਾਈਟ ਵਾਸਤੇ ਬਹੁਤ ਹੀ ਖਤਰਾ ਹੈ. ਔਰ ਕਮਿਊਨਿਟੀ ਬਹੁਤ ਡਿਸਅਪੁਆਇੰਟਡ ਹੈ, ਔਰ ਲੇਕਿਨ let's see, we are still working on it. ਜੀ ਵਿਨੋਦ ਜੀ, of course ਕਾਫੀ ਸਾਰੀ ਚੀਜ਼ਾਂ ਹੌਲੇ ਹੌਲੇ ਅੱਗੇ ਆ ਰਹੀਆਂ ਕਿ ਕੀ ਬਿਹਾਈਂਡ ਦ ਸੀਨਸ ਐਕਟੀਵਿਟੀ ਕਰਕੇ ਇਹ ਵੀਟੋ ਇੱਕਦਮ ਇੱਦਾਂ ਆਈ. ਜੋ ਗੈਵਨ ਨਿਊਸਮ ਦੇ ਪ੍ਰੈਜ਼ੀਡੈਂਸ਼ੀਅਲ ਐਂਬੀਸ਼ਨਸ ਹਨ ਉਹਨਾਂ ਉੱਤੇ ਗੌਰ ਕੀਤੀ ਜਾ ਰਹੀ ਹੈ. ਆਫ ਕੋਰਸ ਅਸੀਂ ਪ੍ਰੋਗਰਾਮ ਦੇ ਵਿੱਚ ਪਹਿਲੇ ਵੀ ਨੈਨਦੀਪ ਸਿੰਘ ਦੇ ਨਾਲ ਇਹ ਚੀਜ਼ ਡਿਸਕਸ ਕਰ ਰਹੇ ਸੀ ਕਿ ਕਿਸ ਤਰ੍ਹਾਂ ਇੱਕ ਫੈਡਰਲ ਇਲੈਕਸ਼ਨ ਨੂੰ ਜਿੱਤਣ ਲਈ, ਇੱਕ ਜਨਰਲ ਵੋਟ ਨੂੰ ਹਾਸਲ ਕਰਨ ਲਈ ਇੱਕ ਕੈਂਡੀਡੇਟ ਨੂੰ ਕਿਸ ਤਰ੍ਹਾਂ ਆਪਣੇ ਆਪ ਨੂੰ ਕੰਡਕਟ ਕਰਨਾ ਪੈਂਦਾ ਹੈ. ਤੁਹਾਡੇ ਖਿਆਲ 'ਚ ਬਿਹਾਈਂਡ ਦ ਸੀਨਸ ਕੁਛ ਇਹੋ ਜਿਹੀ ਚੀਜ਼ਾਂ ਦੇ ਬਾਰੇ ਤੁਸੀਂ ਸਾਨੂੰ ਦੱਸ ਸਕਦੇ ਹੋ? ਆਰ ਯੂ ਏਬਲ ਟੂ ਸ਼ੇਅਰ ਐਨੀਥਿੰਗ ਐਟ ਦਿਸ ਟਾਈਮ ਕਿ ਬਿਹਾਈਂਡ ਦ ਸੀਨਸ ਕੀ ਪੁਸ਼ ਸ਼ਾਇਦ ਗੈਵਨ ਨਿਊਸਮ ਨੂੰ ਦਿੱਤਾ ਗਿਆ ਟੂ ਮੇਕ ਹਿਮ ਵੀਟੋ ਦਿਸ ਬਿਲ? ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਜੋ ਬਿਹਾਈਂਡ ਦ ਸੀਨ ਜੋ ਕੁਛ ਹੋਇਆ ਹੈ, ਇੱਕ ਵੀਡੀਓ ਔਰ ਸੋਸ਼ਲ ਮੀਡੀਆ 'ਚ ਪੂਰੀ ਵਾਇਰਲ ਹੋਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਸ਼ਿਕਾਗੋ ਵਿੱਚ ਗਵਰਨਰ ਨਿਊਸਮ ਨਾਲ ਮੀਟਿੰਗ ਸੈਟਅਪ ਕਰਕੇ ਕਿਸ ਤਰ੍ਹਾਂ ਉਹਨੂੰ ਉਹਨਾਂ ਦੇ ਜੋ ਬੜੇ ਬੜੇ ਲੋਕ ਹਨ, ਜੋ ਬੜੇ ਬੜੀਆਂ ਨਿਊਯਾਰਕ ਸਟੇਟ ਜਾਂ ਸ਼ਿਕਾਗੋ ਸਟੇਟ ਵਿੱਚ ਹਨ, ਜੋ ਹਿੰਦੂਤਵਾ ਦੇ ਨਾਲ ਬੜੇ ਜੁੜੇ ਹੋਏ ਹਨ, ਉਹਨਾਂ ਨੇ ਕਿਸ ਤਰ੍ਹਾਂ ਗਵਰਨਰ ਨਿਊਸਮ ਨੂੰ ਲਾਲਚ ਦਿੱਤਾ ਹੈ ਕਿ ਅਸੀਂ ਤੁਹਾਨੂੰ ਕਿੱਦਾਂ ਅਸੀਂ ਕੰਪਨੀਆਂ ਨੂੰ ਕਿੱਦਾਂ ਅਸੀਂ ਤੁਹਾਨੂੰ ਕੈਂਪਨ ਦੇ ਵਿੱਚ ਅਸੀਂ ਫੰਡ ਦੇਵਾਂਗੇ, ਔਰ ਕਿਸ ਤਰ੍ਹਾਂ ਗੂਗਲ ਔਰ ਸਿਸਕੋ ਵਾਲੀ ਕੰਪਨੀਆਂ ਦਾ ਨਾਂ ਲਿਆ ਗਿਆ ਉਹਦੇ 'ਚ ਵੀ ਕਿੱਦਾਂ ਤੁਹਾਨੂੰ ਸਾਰੀਆਂ ਸਪੋਰਟ ਕਰਨਗੀਆਂ.
ਔਰ ਕਿਸ ਤਰ੍ਹਾਂ ਲੋਕਾਂ ਨੂੰ ਰਿਕੁਐਸਟ ਕੀਤੀ ਗਈ ਆ ਵੀ ਫਟਾਫਟ ਤੁਸੀਂ ਡੈਮੋਕ੍ਰੇਟ ਨੂੰ ਚੈੱਕ ਲਿਖੋ ਕਿ ਡਾਕਟਰ ਨਿਊਸਨ ਨੇ ਇਹ ਵੀਟੋ ਕੀਤਾ ਹੈ ਔਰ ਅਸੀਂ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਬਿਲਸ ਆਉਂਦੇ ਹਨ ਉਹਨਾਂ ਨੂੰ ਫਿਰ ਨਲੀਫਾਈ ਕਰਾ ਸਕੀਏ ਔਰ ਆਪਣਾ ਜੋ ਇੱਕ ਹਿੰਦੂਤਵਾ ਦਾ ਜੋ ਇੱਕ ਮੁੱਦਾ ਹੈ ਜਾਂ ਉਸੇ ਤਰੀਕ ਨੂੰ ਇੱਕ ਹਿਊਮਨ ਰਾਈਟਸ ਨੂੰ ਖਤਮ ਕਰਨ ਲਈ ਲੋਕਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਹੋਰ ਚੈੱਕ ਲਿਖੋ ਤਾਂ ਜੋ ਕਿ ਇਹ ਜਿਹੜੀ ਗੌਰਮੈਂਟ ਹੈ ਸਾਡੇ ਵਾਸਤੇ ਕੰਮ ਕਰ ਸਕੇ ਔਰ ਇਸੇ ਤਰ੍ਹਾਂ ਦੇ ਜਿਹੜੇ ਬਿੱਲ ਹੈਗੇ ਆ ਉਹ ਫਿਊਚਰ ਵਿੱਚ ਕਦੀ ਆ ਨਾ ਸਕਣ। ਬੜਾ ਇੱਕ ਸਕੇਰੀ ਔਰ ਡੈਮੋਕ੍ਰੇਸੀ ਨੂੰ ਇਹ ਬਹੁਤ ਖਤਰਾ ਹੈ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕੰਮ ਕੀਤਾ ਹੈ। ਇਹਦਾ ਮਤਲਬ ਹੋਇਆ ਵੀ ਕਦੀ ਵੀ ਕੋਈ ਬਿੱਲ ਆਉਂਦਾ ਕੋਈ ਵੀ ਸਮਾਜ ਜੋ ਮਾਈਨੋਰਿਟੀ ਸਮਾਜ ਹੈ ਚਾਹੇ ਉਹ ਕੋਈ ਸਿੱਖ ਹੋਣ ਚਾਹੇ ਕੋਈ ਉਹ ਸਾਡਾ ਦਲਿਤ ਭਾਈਚਾਰਾ ਹੋਵੇ ਚਾਹੇ ਉਹ ਜੋ ਟਿਪੀਕਲ ਹੋਰ ਸਾਡੇ ਹਿੰਦੂ ਸਮਾਜ ਜਿਹੜੇ ਬਹੁਤ ਵਧੀਆ ਲੋਕ ਹਨ ਸਾਰੇ ਹਿੰਦੂ ਨਹੀਂ ਖਰਾਬ ਹੁੰਦੇ ਔਰ ਜੋ ਇਸ ਚੀਜ਼ ਨੂੰ ਸਮਝਦੇ ਹਨ ਕਿ ਇੱਦਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਔਰ ਜਿਹੜੇ ਸਾਡੇ ਨਾਲ ਖੜੇ ਵੀ ਹਨ ਉਹਨਾਂ ਨੂੰ ਵੀ ਕਹਿ ਲਓ ਵੀ ਇਹ ਬੜਾ ਨਿਰਾਸ਼ ਕਰਦਾ ਹੈ। ਬੜੀ ਸ਼ਰਮਨਾਕ ਗੱਲ ਹੈ ਕਿ ਇਸ ਤਰੀਕੇ ਨਾਲ ਇਹ ਲੋਕ ਕਿਸ ਤਰ੍ਹਾਂ ਇਕੱਠੇ ਹੋ ਕੇ ਪੈਸੇ ਦੀ ਤਾਕਤ ਨਾਲ ਆਪਣੀ ਚਾਹੇ ਕਿੱਥੋਂ ਵੀ ਆਉਂਦੇ ਹਨ ਉਹਦੇ ਨਾਲ ਇਹ ਇੱਦਾਂ ਦੇ ਬਿੱਲ ਜਿਹੜੇ ਹੈਗੇ ਆ ਉਹ ਖਤਮ ਕਰ ਦਿੰਦੇ ਹਨ। ਬੜੀ ਸ਼ਰਮ ਦੀ ਗੱਲ ਹੈ। ਵਿਨੋਦ ਜੀ ਤੁਸੀਂ ਇਸ ਦੂਜੀ ਸਾਈਡ ਦਾ ਜ਼ਿਕਰ ਕੀਤਾ ਜੋ ਲੋਕੀ SB 403 ਦੇ ਖਿਲਾਫ ਹਨ ਜੋ ਇਹਦੇ ਵਿਰੋਧ ਦੇ ਵਿੱਚ ਖੜੇ ਹੋ ਰਹੇ ਹਨ ਜੋ ਅੱਜ ਦੀ ਡੇਟ ਦੇ ਵਿੱਚ ਖੁਸ਼ੀ ਮਨਾ ਰਹੇ ਹਨ ਜਿੱਤ ਮਨਾ ਰਹੇ ਹਨ ਕਿ ਇਹ ਬਿੱਲ ਨੂੰ ਵੀਟੋ ਕੀਤਾ ਗਿਆ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਬਿੱਲ ਦੇ ਨਾਲ ਹਿੰਦੂ ਫੋਬੀਆ ਦੇ ਵਿੱਚ ਹੋਰ ਹਵਾ ਲੱਗਦੀ ਹੈ ਹੋਰ ਉਸ ਚੀਜ਼ ਨੂੰ ਜਿੱਦਾਂ ਕਹਿੰਦੇ ਨਾ ਇੱਕ ਪਲੇਟਫਾਰਮ ਮਿਲਦਾ ਹੈ। ਇਸ ਕਮੈਂਟ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ ਕੀ SB 403 ਹਿੰਦੂ ਫੋਬੀਆ ਨੂੰ ਪ੍ਰਮੋਟ ਕਰਦਾ ਹੈ? ਐਕਚੁਅਲੀ ਹਾਂਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜੋ SB 403 ਆ ਉਹਦਾ ਹਿੰਦੂ ਫੋਬੀਆ ਨਾਲ ਬਹੁਤ ਵੱਡਾ ਕਹਿ ਲਓ ਵੀ ਉਹਦੇ ਰਿਲੇਟਡ ਹੈ ਕਿਉਂਕਿ ਜੋ ਹਿੰਦੂ ਫੋਬੀਆ ਹੈ ਇਹਨਾਂ ਨੇ SB 403 ਦੇ ਆਉਣ ਤੇ ਹੀ ਇਹ ਸ਼ੁਰੂ ਕੀਤਾ ਹੈ ਤਾਂ ਜੋ ਕਿ ਕਿੱਦਾਂ ਦਾ ਇਹ ਇੱਕ ਪਲੇਟਫਾਰਮ ਹਰ ਸਿਟੀ 'ਚ ਇੱਦਾਂ ਦਾ ਇੱਕ ਪ੍ਰੋਕਲੇਮੇਸ਼ਨ ਤਿਆਰ ਕਰ ਸਕਣ ਤਾਂ ਜੋ ਕਿ ਕੋਈ ਵੀ ਇੱਕ ਹਿੰਦੂਆਂ ਦੇ ਖਿਲਾਫ ਨਾ ਕੋਈ ਗੱਲਬਾਤ ਕਰ ਸਕੇ ਔਰ ਇਹ ਜਿਹੜਾ ਹੈਗਾ ਇਹ ਸਾਰੇ ਸਿਟੀਆਂ ਵਿੱਚ ਸਾਰੇ ਪਾਸੇ ਇਹ ਬਿਹਾਈਂਡ ਦ ਸੀਨ ਚੁੱਪ ਕਰਕੇ ਇਹ ਕਰ ਰਹੇ ਹਨ ਔਰ ਜਿਹੜਾ ਕਿ ਟੋਟਲੀ ਰੋਂਗ ਹੈ। ਇਸ ਤਰ੍ਹਾਂ ਅਗਰ ਅੱਜ ਇਹ ਹਿੰਦੂ ਫੋਬੀਆ ਕਰਦੇ ਹਨ ਜਿਸ ਤਰ੍ਹਾਂ ਕਿ ਆਪਾਂ ਗੱਲ ਕਰਦੇ ਨਾ ਕਿ ਕਈ ਕੰਟਰੀਆਂ ਵਿੱਚ ਕਹਿੰਦੇ ਆ ਵੀ ਉਹ ਸਾਡੇ ਖਤਰਾ ਹੈ ਆਪਣੀਆਂ ਗੌਰਮੈਂਟ ਆ ਉਹਨਾਂ ਨੂੰ ਹੀ ਖਤਰਾ ਹੈ ਹਿੰਦੂ ਕਹਿੰਦੇ ਆ ਹਿੰਦੂ ਗੌਰਮੈਂਟ ਹੈ ਔਰ ਕਹਿੰਦੇ ਸਾਨੂੰ ਹੀ ਖਤਰਾ ਹੈ। ਇਹ ਸੇਮ ਚੀਜ਼ ਅੱਜ ਇੱਥੇ ਹੋ ਰਹੀ ਹੈ ਕਿ ਤੁਸੀਂ ਦੇਖੋ ਐਡੇ ਐਡੇ ਵੱਡੇ ਬਿੱਲ ਵੀਟੋ ਕਰਾ ਰਹੇ ਹਨ ਕਿੰਨਾ ਇਹਨਾਂ ਕੋਲ ਇਹਨਾਂ ਦਾ ਇਨਫਲੂਐਂਸ ਹੈ ਔਰ ਫਿਰ ਵੀ ਅੱਜ ਕਹਿ ਰਹੇ ਨੇ ਕਿ ਇਹ ਹਿੰਦੂ ਫੋਬੀਆ ਹੈ। ਇਹਨਾਂ ਦਾ ਇੱਕ ਪੁਰਾਣਾ ਕਲਚਰ ਹੈ ਪੁਰਾਣਾ ਟ੍ਰੈਡੀਸ਼ਨ ਹੈ ਇਹਨਾਂ ਦੀ ਇੱਕ ਕਹਿ ਲਓ ਵੀ ਇਹ ਜੀਨ ਦੇ ਵਿੱਚ ਹੈ ਕੁਛ ਲੋਕਾਂ ਦੇ ਕਿ ਇਹਨਾਂ ਨੇ ਝੂਠ ਬੋਲ ਕੇ ਅਨਐਥੀਕਲ ਵੇ ਨਾਲ ਕੰਮ ਕਰਨੇ ਹਨ ਜਿਹੜੇ ਕਿ ਇਹ ਅੱਜ ਇਹਨਾਂ ਨੇ ਅੱਜ ਉਹ ਵੀਟੋ ਜਿਹੜੀ ਪਾਵਰ ਹੋਈ ਉਹਦੇ 'ਚ ਦਿਖਾ ਦਿੱਤਾ ਵੀ ਇਹ ਕਿੰਨੇ ਅਨਐਥੀਕਲ ਕਿੰਨਾ ਇੱਕ ਡਿਸਕ੍ਰਿਮੀਨੇਸ਼ਨ ਖਤਮ ਕਰਨ ਵਾਲਾ ਬਿੱਲ ਸੀ ਉਹਦੇ ਵਿਰੁੱਧ ਇਹਨੇ ਕੰਮ ਕੀਤਾ ਤੇ ਹਿੰਦੂ ਫੋਬੀਆ ਜਿਹੜਾ ਹੈਗਾ ਇਹ ਇਹਨਾਂ ਦਾ ਇਹ ਪਲਾਨ ਹੈ ਸਾਰੇ ਸਿਟੀਆਂ ਵਿੱਚ ਤਾਂ ਕਿ ਫਿਊਚਰ ਵਿੱਚ ਆਪਣਾ ਇਹ ਹਿੰਦੂ ਫੋਬੀਆ ਕਰਕੇ ਕੋਈ ਇਦਾਂ ਦਾ ਬਿੱਲ ਅਸੀਂ ਨਾ ਲਿਆ ਸਕੀਏ। SB ਸਟੇਟ ਬਿੱਲ 403 ਜੋ ਕਿ ਐਂਟੀ-ਕਾਸਟ ਬਿੱਲ ਕੈਲੀਫੋਰਨੀਆ ਦੀ ਦਲਿਤ ਅਤੇ ਅੰਡਰ ਰਿਪਰੈਜ਼ੈਂਟੇਟਿਵ ਮਾਈਨੋਰਿਟੀ ਕਮਿਊਨਿਟੀਜ਼ ਨੇ ਰਲ ਕੇ ਐਡਵਾਂਸ ਕਰਾਇਆ ਸਟੇਟ ਸੈਨੇਟਰ ਆਇਸ਼ਾ ਵਹਾਬ ਨੇ ਇਹਨੂੰ ਇੰਟਰੋਡਿਊਸ ਕਰਾਇਆ ਉਹਨੂੰ ਰੀਸੈਂਟਲੀ ਗਵਰਨਰ ਗੈਵਿਨ ਨਿਊਸਮ ਨੇ ਵੀਟੋ ਕਰਤਾ ਐਂਡ ਦੋਨੋਂ ਪਾਸਿਓਂ ਸਾਨੂੰ ਵੱਖਰੀ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਕਿ ਕਿਉਂ ਇਹ ਬਿੱਲ ਸ਼ਾਇਦ ਇੱਕ ਐਂਟੀ ਹਿੰਦੂ ਫੋਬੀਆ ਨੂੰ ਪ੍ਰਮੋਟ ਕਰਨ ਵਾਲਾ ਸੀ ਦੂਜੇ ਪਾਸੇ ਸਾਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਇਸ ਬਿੱਲ ਦਾ ਵੀਟੋ ਇੱਕ ਦਰਵਾਜ਼ਾ ਖੋਲ੍ਹ ਦਿੰਦਾ ਹੈ ਉਸ ਡਿਸਕ੍ਰਿਮੀਨੇਸ਼ਨ ਲਈ ਜੋ ਕਿ ਦਲਿਤ ਕਮਿਊਨਿਟੀ ਉੱਤੇ ਕਿੰਨੀ ਸਦੀਆਂ ਤੋਂ ਕੀਤੀ ਜਾ ਰਹੀ ਹੈ। ਸੋ ਇਸ ਚੀਜ਼ ਉੱਤੇ ਵਿਚਾਰ ਕਰਨ ਲਈ ਕੀ ਫਿਊਚਰ ਹੈਗਾ ਇਸ ਬਿੱਲ ਦਾ ਇਸ ਮੂਵਮੈਂਟ ਦਾ ਸਾਡੇ ਨਾਲ ਜੁੜੇ ਹੋਏ ਹਨ ਵਿਨੋਦ ਕੁਮਾਰ ਚੁੰਬਰ ਜੀ। ਵਿਨੋਦ ਜੀ ਵੈਲਕਮ ਬੈਕ। ਇਸ ਵੀਟੋ ਤੋਂ ਬਾਅਦ we've been seeing ਲੀਗਲ ਤੌਰ ਤੇ ਡਿਫਰੈਂਟ ਚੀਜ਼ਾਂ in terms of ਕਿ ਕੀ ਅਗਲਾ ਕਦਮ ਹੋਏਗਾ ਤੁਹਾਡੇ ਵੱਲੋਂ ਤੁਸੀਂ ਕੀ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ ਤੁਹਾਡੀ ਕੋalition ਜੋ ਕਿ ਇਸ ਕਾਜ਼ ਦੇ ਵਿੱਚ ਲੱਗੀ ਹੋਈ ਹੈ ਕੀ ਤੁਹਾਡੇ ਅਗਲੇ ਕਦਮ ਹੋਣਗੇ? ਅਸੀਂ ਇੰਨੀ ਜਲਦੀ ਗਿਵ ਅਪ ਤਾਂ ਨਹੀਂ ਕਰਾਂਗੇ
क्योंकि जिहड़ी सच्चाई तो सच्चाई हुंदी है और जिहड़े डर्टी लीडर्स हैं वो हर जगह पासे हैं और दुनिया सारी देखती है। अज कल सिर्फ अपनी इंडियन कम्यूनिटी नहीं देखती, पूरे जो बाकी जो अदर कम्यूनिटीज हैं, चाहे वो ब्लैक होन, चाहे वो वाइट होन, चाहे वो मैक्सीकन होन, जिन्हों ने इस डिसीजन ਨੂੰ देखा है वो सो काइंड ऑफ शॉक एंड वो दसते हैं भी हाँ भी कुछ इन्होंने लोगों की तो हिस्टरी पुरानी है इतों की। जिस तरह की आप गवर्नर की भी गल करते हैं ओपनली स्ट्रेट फॉरवर्ड कि ये तो हिस्टरी है, you know how they all of those people are not you know cleaned and so we will be continue working on this bill with the direction of our you know the leader Aisha Wahab. She did a wonderful job. Whatever the routes, whatever the direction she's going to give to us, we're going to follow her. जी, But we'll be continue working on this. जी, एंड विनोद जी ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਇਸ ਬਿੱਲ ਦੀ ਜੋ ਲੜਾਈ ਲੜੀ ਗਈ ਹੈ ਉਹਦੇ ਨਾਲ ਇੱਕ ਪਬਲਿਸਿਟੀ, ਇੱਕ ਅਵੇਅਰਨੈਸ ਕਮਿਊਨਿਟੀ ਦੇ ਵਿੱਚ, ਇੱਕ ਜਾਗਰੂਕਤਾ ਡਿਵੈਲਪ ਹੋਈ ਹੈ। ਕੀ ਤੁਹਾਡੀ ਉਮੀਦ ਹੈ ਕਿ ਇਸ ਅਵੇਅਰਨੈਸ ਨੂੰ ਲੈ ਕੇ ਕਮਿਊਨਿਟੀ ਨਾ ਕਿ ਸਿਰਫ ਕੈਲੀਫੋਰਨੀਆ ਦੇ ਵਿੱਚ ਬਟ USA ਦੇ ਵੱਖ-ਵੱਖ ਸਟੇਟਸ ਐਂਡ ਸਿਟੀਜ਼ ਦੇ ਵਿੱਚ ਕਿਸ ਤਰ੍ਹਾਂ ਐਕਟੀਵੇਟ ਹੋਏ ਤਾਂ ਕਿ ਇਹ ਮੂਵਮੈਂਟ ਹੌਲੀ ਨਾ ਪੈ ਜਾਏ? हाँ जी, इस तरह की इस दे नाल जो अवेयरनेस तो इन्नी होगी कि जिस चीज़ का किसी को कास्ट का बहुत सारे अदर कम्यूनिटी लोगों को नहीं पता सी। ये बिल जिस तरीके नाल काम किया है, जिस तरह साडे समाज रविदासिया समाज ने अपने गुरुआं दे अपने बाबा साहब दे मिशन नूं मोहरे रख के उन्होंने दे ड्रीम्स नूं फुलफिल करने वास्ते जिस तरीके नाल काम किया है, पूरा वर्ल्ड हुण पूरी दुनिया जानती है कि इस कास्ट के लड़ाई वास्ते किस तरह रविदासिया साडे समाज ने काम किया है। और हुण कास्ट का पता लग गया लोगों को कि कास्ट एक जिहड़ी एक डिजीज़ है जिहड़ी कि कुछ सर्टन जिहड़े लोग हैं, सर्टन धर्म के सर्टन लोग बहुत ही इनू अलाइव रखना चाहते हैं, कंटिन्यू रखना चाहते हैं। और ये तो उही लोगों ने इहदे अगेंस्ट गए हैं जिहड़े बंदे इस डिस्क्रिमिनेशन नू कंटिन्यू रखना चाहते हैं। तो इस करके सबनों पता लग गया है। और न्यूसन ने भी अपनी जो लेटर दी है अपनी वीटो पावर की, उहदे विच क्या है उसने कि जो कास्ट है वो आज भी एंसेस्ट्री विच कवर्ड है। तो we didn't lose much, we were going to some right direction to avoid these kind of cases, more cases in America, but we were not able to do. We are continue working on it, but still there is a kind of a recognition from the governor that caste is kind of covered under ancestry, and in the future if something happen, there is a claim. जी, मतलब एक किस्म का प्रेसिडेंट सैट हो चुका है, एक लाइन एस्टैबलिश हो चुकी है इस मुद्दे नूं लैके। विनोद कुमार जी, वी विश यू एंड तुहाडी कोलिशन द बेस्ट ऑफ लक। जान तो पहले एनी क्लोजिंग वर्ड्स फॉर आवर व्यूअर्स? यस, मैं कहना चाहांगा कि जे अगर असी अखा बंद कर दिए भी नहीं, कह दिए भी नहीं कास्ट है नहीं, जिहड़े कि बहुत सारे लोग हैं इस चीज़ का ही ढंडोरा पिट रहे हैं भी कास्ट की प्रॉब्लम है नहीं इत्थे, उन्होंने थोड़ा जिहा अपनी बैकग्राउंड चैक कर लेनी चाहिए है। और उन्होंने जो उन्होंने धर्म किस बेस पे है, जां ਜਿਹੜੇ ਬੰਦੇ ਅੱਜ ਵੀ ਕਹਿੰਦੇ ਆ ਵੀ ਨਹੀਂ ਸਾਡੇ ਧਰਮ ਵਿੱਚ ਨਹੀਂ ਹੈ, ਉਹ ਸਾਰਾ ਆਪਣੀ ਜੋ ਹੈਗਾ ਕਾਸਟ ਦੀ ਬੈਕਗਰਾਉਂਡ ਚੈੱਕ ਕਰਨ ਔਰ ਹੈਲਪ ਕਰਨ ਇਦਾਂ ਦੇ ਕੰਮ ਨੂੰ ਖਤਮ ਕਰਨ ਲਈ। ਕਿਉਂਕਿ ਜਿਸ ਅਸੀਂ ਕੰਟਰੀ ਵਿੱਚ ਹੈਗੇ ਆ ਉੱਥੇ ਡਿਸਕ੍ਰਿਮੀਨੇਸ਼ਨ ਵਾਸਤੇ ਕੋਈ ਰੂਮ ਨਹੀਂ ਹੈਗੀ ਔਰ ਇਹ ਆਪਾਂ ਇਸ ਚੀਜ਼ ਨੂੰ ਫਿਨਿਸ਼ ਕਰਨਾ ਹੈ ਸਭ ਨੇ ਰਲ ਮਿਲ ਕੇ। ਜੈ ਭੀਮ, ਜੈ ਭਾਰਤ ਜੀ। Beautifully said. Once again, Vinod Kumar Chumberji, Chairman, Sri Guru Ravidas Sabha Bay Area. Thank you so much for ਸਾਡੇ ਨਾਲ ਜੁੜੇ and ਇਸ ਬਹੁਤ ਹੀ important ਵਿਸ਼ੇ ਤੇ ਜਾਣਕਾਰੀ ਅਤੇ updates share ਕੀਤੀਆਂ। Once again, we wish you the best of luck. ਜ਼ਰੂਰ ਸਾਡੇ ਨਾਲ ਆ ਕੇ ਫਿਰ ਜੁੜੋ if you have any more updates in this regard. Until then, have a good rest of your evening. Sat Sri Akal. Sat Sri Akal, and thank you very much to JUS Punjabi, for putting this program together, and we appreciate. Thank you. Thank you. Sat Sri Akal. Once again, is bill nu lake काफ़ी initially confusion community ਦੇ ਵਿੱਚ ਸੀਗਾ। ਜਦੋਂ ਉਸ confusion ਤੋਂ ਸਾਡੀ community ਉੱਤੇ ਉੱਠੀ
ਤੇ ਇਕਜੁੱਟ ਹੋ ਕੇ ਇਸ ਬਿੱਲ ਦੇ ਨਾਲ ਜੁੜੀ। ਹੁਣ ਇਸ ਬਿੱਲ ਦਾ ਵੀਟੋ ਭਾਵੇਂ ਇਸ ਪਰਟੀਕੂਲਰ ਐਫਰਟ ਦੇ ਵਿੱਚ ਰੁਕਾਵਟ ਜ਼ਰੂਰ ਪਾਉਂਦਾ ਹੈ, ਬਟ ਇਹ ਜੋ ਮੂਵਮੈਂਟ ਹੈਗੀ, ਜਿਸ ਤਰ੍ਹਾਂ ਨੈਨਦੀਪ ਸਿੰਘ ਨੇ ਦੱਸਿਆ, ਜਿਸ ਤਰ੍ਹਾਂ ਵਿਨੋਦ ਕੁਮਾਰ ਝੂਮਰ ਜੀ ਨੇ ਦੱਸਿਆ, ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੈਸਟ ਸਾਡੇ ਨਾਲ ਜੁੜਨਗੇ, ਇਹ ਮੂਵਮੈਂਟ ਤਾਂ ਹਲੇ ਸਿਰਫ ਸ਼ੁਰੂ ਹੀ ਹੋਈ ਹੈ। ਐਂਡ ਇਹਦੇ ਵਿੱਚ ਅਵੇਅਰਨੈਸ, ਜੋ ਜਾਗਰੂਕਤਾ ਕੈਲੀਫੋਰਨੀਆ ਦੀ ਐਫਰਟਸ ਕਰਕੇ ਹਾਸਿਲ ਹੋਈਆਂ, ਉਸ ਅਵੇਅਰਨੈਸ ਉੱਤੇ ਅਗਲਾ ਚੈਪਟਰ ਬਿਲਡ ਹੋਏਗਾ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।